ਸਤਿ ਸ਼੍ਰੀ ਅਕਾਲ ਜੀ ਮੈਂ ਪਲਕ ਸਚਦੇਵਾ ਕਿੰਗਸ ਮੀਡੀਆ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ ਅਤੇ ਅੱਜ ਅਸੀਂ ਆ ਗਏ 3B2 'ਚ ਜਿੱਥੇ ਬਹੁਤ ਲੋਕਾਂ ਨੇ ਇੱਕ ਡੋਨੇਸ਼ਨ ਡਰਾਈਵ ਸਟਾਰਟ ਕੀਤੀ ਆ ਟੂ ਸਪੋਰਟ ਫਾਰਮਰਸ ਤਾਂ ਆਈਏ ਇਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਵੀ ਕਿਵੇਂ ਦਾ ਰਿਸਪੋਂਸ ਆ ਰਿਹਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹੈ ਦਲਜੋਤ ਸਿੰਘ ਵਿਰਕ ਅਤੇ ਮੈਂ ਪਟਿਆਲੇ ਤੋਂ ਆਈ ਅਤੇ ਇੱਥੇ ਸਾਡੀ ਕੋਈ ਕਿਸਾਨ ਯੂਨੀਅਨ ਨਹੀਂ ਕੋਈ ਸਾਡਾ ਅਸੀਂ ਆਪਣੇ ਕਿਸਾਨਾਂ ਦੀ ਹੈਲਪ ਕਰਨ ਲਈ ਇੱਥੇ ਆਪਣਾ ਕੈਂਪ ਲਾਇਆ ਹੋਇਆ ਹੈ ਜਿਹੜੇ ਵਿੱਚ ਜ਼ਰੂਰੀ ਚੀਜ਼ਾਂ ਨੇ ਅਸੀਂ ਪਹਿਲਾਂ ਜਾ ਕੇ ਆਏ ਸੀ ਇੱਥੇ ਅਸੀਂ ਸੋਚਿਆ ਵੀ ਸਾਡੇ ਦੋ ਬੰਦੇ ਨਾਲ ਇੱਥੇ ਉੱਥੇ ਰਹਿਣ ਨਾਲ ਕੋਈ ਇੰਨਾ ਰਸ਼ ਘੱਟ ਨਹੀਂ ਲੱਗਿਆ ਵੀ ਪਰ ਜੇ ਅਸੀਂ ਇੱਥੇ ਆ ਕੁਛ ਕਰੀਏ ਤਾਂ ਅਸੀਂ ਉਹਨਾਂ ਲਈ ਬਹੁਤ ਕੁਛ ਕਰ ਸਕਦੇ ਹਾਂ ਇਸ ਕਰਕੇ ਮੈਂ ਅਤੇ ਮੇਰੇ ਬ੍ਰਦਰ ਨੇ ਇੱਥੇ ਸ਼ੁਰੂ ਕੀਤਾ ਸੀ ਕੈਂਪ ਅਤੇ ਜੋ ਵੀ ਜ਼ਰੂਰੀ ਚੀਜ਼ਾਂ ਨੇ ਅਸੀਂ ਉੱਥੇ ਬੰਦੇ ਸਾਡੇ ਹੈਗੇ ਨੇ ਸਾਨੂੰ ਫੋਨ ਕਰ ਦਿੰਦੇ ਨੇ ਵੀ ਸਾਨੂੰ ਆਹ ਸਮਾਨ ਦੀ ਲੋੜ ਹੈ ਜੋ ਵੀ ਸਾਡੇ ਕੋਲ ਡੋਨੇਸ਼ਨ ਜਾਂ ਸਾਡੇ ਕੋਲ ਬਲੈਂਕਿਟ ਵਗੈਰਾ ਜਾਂ ਵਾਰਮਰ ਵਗੈਰਾ ਇਕੱਠੇ ਹੁੰਦੇ ਨੇ ਅਸੀਂ ਹਫ਼ਤੇ 'ਚ 2 ਵਾਰ ਪਹੁੰਚਾਉਂਦੇ ਹਾਂ ਉੱਥੇ ਮੈਡੀਸਨ ਦੀ ਸਾਡੇ ਕੋਲ ਲਿਸਟ ਆ ਜਾਂਦੀ ਹੈ ਹਰੇਕ ਮੰਡੇ ਟੂ ਮੰਡੇ ਆ ਜਾਂਦੀ ਲਿਸਟ ਅਤੇ ਅਸੀਂ ਹਫ਼ਤੇ 2 ਵਾਰੀ ਮੈਡੀਸਨ ਪਹੁੰਚਾਉਂਦੇ ਹਾਂ ਉੱਥੇ ਤੁਹਾਨੂੰ ਕਿੰਨੇ ਦਿਨ ਹੋ ਗਿਆ ਇੱਥੇ ਡੋਨੇਸ਼ਨ ਡਰਾਈਵ ਸਟਾਰਟ ਕੀਤੇ ਹੋਏ ਸਾਨੂੰ ਡਰਾਈਵ ਸ਼ੁਰੂ ਕੀਤੇ ਨੂੰ 15 ਤੋਂ 20 ਦਿਨ ਹੋ ਗਏ ਨੇ ਜੀ ਇੱਥੇ ਅਤੇ ਅਸੀਂ 6 ਗੇੜੇ ਦਿੱਲੀ ਦੇ ਲਾ ਚੁੱਕੇ ਹਾਂ ਹੁਣ ਤੱਕ ਪਹਿਲਾਂ ਅਸੀਂ ਟਰਾਲੀਆਂ ਜਾਂਦੇ ਹੁੰਦੇ ਸੀਗੇ ਅਤੇ ਹੁਣ ਅਸੀਂ 2 ਜਾਂ 3 ਗੱਡੀਆਂ ਭਰ ਕੇ ਲੈ ਜਾਂਦੇ ਹਾਂ ਜੋ ਵੀ ਸਮਾਨ ਦੀ ਲੋੜ ਹੁੰਦੀ ਹੈ ਕਿਉਂਕਿ ਹੁਣ ਕੰਬਲਾਂ ਬਲੈਂਕਿਟ ਦੇ ਉਹਨਾਂ ਕੋਲ ਬਹੁਤ ਨਹੀਂ ਉਹਨਾਂ ਕੋਲ ਹੈਗੇ ਨੇ ਬਲੈਂਕਿਟ ਵਗੈਰਾ ਹੁਣ ਲੋੜ ਪੈਂਦੀ ਛੋਟੇ ਸਮਾਨ ਦੀ ਜਿਵੇਂ ਤਰਪਾਲਾਂ ਹੋ ਗਈਆਂ ਅਤੇ ਜਿਵੇਂ ਮੈਡੀਸਨ ਦੀ ਵੱਧ ਲੋੜ ਪੈਂਦੀ ਅਸੀਂ ਜਾਂਦੇ ਹਾਂ ਪਰਲੇ ਬਾਰਡਰਾਂ 'ਤੇ ਜੀ ਗਾਜ਼ੀਪੁਰ ਬਾਰਡਰ ਜਾਂ ਫਿਰ ਰਾਜਸਥਾਨ ਬਾਰਡਰ 'ਤੇ ਸਰ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਵੀ ਜਿੱਦਾਂ ਤੁਸੀਂ ਮਾਰਕੀਟ ਕਮੇਟੀ ਨੂੰ ਲੀਡ ਕਰਦੇ ਹੋ ਤਾਂ ਇੱਥੋਂ ਕਿਹੋ ਜਿਹਾ ਰਿਸਪੋਂਸ ਆ ਰਿਹਾ ਤੁਹਾਨੂੰ ਇੱਥੇ ਤਾਂ ਕਿਸਾਨ ਮੋਰਚੇ ਦੇ ਜਿਹੜਾ ਸੰਗਠਨ ਹੈਗਾ ਸਾਰੇ ਬਹੁਤ ਉਤਸ਼ਾਹ ਸਾਡੀ ਸਾਰੀ ਮਾਰਕੀਟ ਮਾਰਕੀਟ ਦੇ ਜਿੰਨੇ ਵੀ ਨੁਮਾਇੰਦੇ ਜਾਂ ਜਿੰਨੇ ਦੁਕਾਨਦਾਰ ਭਰਾ ਸਕੇ ਉਹ ਸਾਡੇ ਨਾਲ ਅਸੀਂ ਸਹਿਯੋਗ ਕਰਦੇ ਹਾਂ ਔਰ ਸਾਨੂੰ ਪੁੱਛਦੇ ਰਹਿੰਦੇ ਹਾਂ ਵੀ ਇੱਥੇ ਕੀ ਲੋੜ ਆ ਅਸੀਂ ਉੱਥੇ ਕਿਸਾਨ ਮੋਰਚੇ ਵੱਲੋਂ ਅਸੀਂ ਐਜ਼ ਏ ਵਲੰਟੀਅਰ ਅਸੀਂ ਇੱਥੇ ਜਾਂਦੇ ਰਹਿੰਦੇ ਹਾਂ ਹੁਣ ਅਸੀਂ ਕੱਲ੍ਹ 25 ਕੁਇੰਟਲ ਮੂੰਗਫਲੀ 10 ਕੁਇੰਟਲ ਰੋਟੀਆਂ ਦੇ ਕੇ ਆਏ ਪਹਿਲਾਂ 200 ਕੁੱਪਾਂ ਦੇ ਕੇ ਆਏ ਹਾਂ ਪਹਿਲਾਂ ਪਾਣੀ ਦਾ 18,000 ਬੋਤਲ ਪਾਣੀ ਦੇ ਕੇ ਆਏ ਹਾਂ ਮਤਲਬ ਕੁਛ ਨਾ ਕੁਛ ਅਸੀਂ ਲੈ ਕੇ ਜਾਂਦੇ ਰਹਿੰਦੇ ਸਾਡੇ ਉੱਥੇ ਆਪਣੇ ਮਿੱਤਰ ਸਾਥੀ ਇੱਥੇ ਮੋਰਚੇ 'ਚ ਜੁਟੇ ਹਨ ਉਹ ਜਿਹੜੇ ਉੱਥੇ ਸਾਨੂੰ ਰੋਜ਼ ਰੋਜ਼ ਦੀ ਹਰ ਦਿਨ ਦੀ ਅਪਡੇਟ ਸਾਨੂੰ ਕਰਦੇ ਰਹਿੰਦੇ ਹਾਂ ਵੀ ਅੱਜ ਆਹ ਚੀਜ਼ ਦੀ ਲੋੜ ਆ ਅੱਜ ਆਹ ਚੀਜ਼ ਦੀ ਲੋੜ ਆ ਅਸੀਂ ਇਕੱਠੇ ਹੋ ਕੇ ਲੈ ਕੇ ਜਾਂਦੇ ਹਾਂ ਇੱਥੇ ਵੀ ਜਿੰਨੇ ਵੀ ਲੋਕ ਜਾਂਦੇ ਆ ਛੋਟੇ ਛੋਟੇ ਬੱਚੇ ਆਪਣੇ ਜਿਹੜੇ ਉਹਨਾਂ ਦੇ ਸੇਵਿੰਗ ਪੋਕਟ 'ਚ ਹੈਗੇ ਆ ਉਹ ਆਪਣਾ ਇੱਥੇ ਡੋਨੇਸ਼ਨ ਦੇ ਕੇ ਜਾਂਦੇ ਆ ਅਥਾਰਟੀਜ਼ ਦਾ ਕਿਹੋ ਜਿਹਾ ਤੁਹਾਡੇ ਵੱਲ ਬਿਹੇਵੀਅਰ ਹੈਗਾ ਵੀ ਪੁਲਿਸ ਵਗੈਰਾ ਕੁਛ ਤੁਹਾਨੂੰ ਕੋਈ ਸਾਨੂੰ ਸਾਡਾ ਉਹ ਕੰਮ ਨੂੰ ਦੇਖ ਕੇ ਵੀ ਹਾਂ ਇਹ ਲੈ ਕੇ ਜਾਂਦੇ ਹਾਂ ਅਸੀਂ ਆਪਣਾ ਸਾਡੇ ਨਾਲ ਜਿੰਨਾ ਨੈੱਟ 'ਤੇ ਅਸੀਂ ਸਾਰਾ ਅਪਡੇਟ ਕਰਦੇ ਰਹਿੰਦੇ ਹਾਂ ਰੋਜ਼ ਸਾਡਾ ਆਪਣਾ ਪੇਜ ਲਾਇਆ ਹੈ ਫੇਸਬੁੱਕ 'ਤੇ ਉਹ 'ਤੇ ਜਿੰਨਾ ਵੀ ਸਾਡੇ ਕੋਲ ਆਉਂਦਾ ਉਹ ਵੀ ਅਸੀਂ ਅਪਡੇਟ ਕਰਦੇ ਹਾਂ ਔਰ ਜਿਹੜਾ ਅਸੀਂ ਉੱਥੇ ਸਮਾਨ ਦੇਖਿਆ ਉਹ ਵੀ ਅਪਡੇਟ ਕੋਈ ਮੈਸੇਜ ਜਿਹੜਾ ਤੁਸੀਂ ਸਾਡੇ ਵਿਊਅਰਸ ਨੂੰ ਦੇਣਾ ਚਾਹੁੰਦੇ ਹੋ ਅਸੀਂ ਇਹੀ ਦੇਣਾ ਚਾਹੁੰਦੇ ਹਾਂ ਵੀ ਹਾਂ ਜਿਸ ਤਰ੍ਹਾਂ ਹੋਰ ਲੋਕ ਸਾਰੇ ਲੱਗੇ ਹਨ ਜਿੰਨੇ ਵੀ ਭੈਣ ਭਰਾ ਹੈ ਆਪਾਂ ਇਸ ਨੂੰ ਵੱਧ ਤੋਂ ਵੱਧ ਉਹਨਾਂ ਕਿਸਾਨ ਭਰਾਵਾਂ ਦੀ ਵੱਧ ਤੋਂ ਵੱਧ ਹੈਲਪ ਕਰੀਏ ਤਾਂ ਕਿ ਅਸੀਂ ਆਉਂਦੀਆਂ ਆਪਣੀਆਂ ਨਸਲਾਂ ਨੂੰ ਸੁਧਾਰ ਸਕੀਏ ਨਹੀਂ ਸਾਡੀਆਂ ਨਸਲਾਂ ਬਰਬਾਦ ਹੋ ਜਾਣ ਬਾਕੀ ਅਸੀਂ ਇੱਥੇ ਕੈਂਪ ਲਾਇਆ ਹੋਇਆ ਜੀ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਥਰੂ ਵੀ ਉੱਥੇ ਇਸ ਟਾਈਮ ਜਿਵੇਂ ਮੀਂਹ ਦਾ ਮੌਸਮ ਸੀਗਾ ਸਾਨੂੰ ਤਰਪਾਲਾਂ ਦੀ ਬਹੁਤ ਲੋੜ ਆ ਅਤੇ ਕੁਛ ਮੈਡੀਸਨ ਸਾਡੇ ਕੋਲ ਲਿਸਟ ਹੈਗੀ ਤੁਹਾਨੂੰ ਦੱਸ ਦਾਂਗੇ ਅਸੀਂ ਮੈਂਸ਼ਨ ਕਰ ਦਿਓ ਪੇਜ 'ਤੇ ਵੀ ਉਹ ਜਿੰਨੇ ਲੋਕ ਵੱਧ ਤੋਂ ਵੱਧ ਇੱਥੇ ਸਾਡਾ ਸਿੱਲੀ ਸਵੀਟਸ 'ਤੇ ਬਿਲਕੁਲ ਨਾਲ 3B2 ਸਾਡਾ ਇੱਕੋ ਕੈਂਪ ਹੈ ਸਾਡਾ ਕਿਸੇ ਹੋਰ ਕੈਂਪ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਅਤੇ ਜਿੰਨੇ ਵੱਧ ਤੋਂ ਵੱਧ ਇੱਥੇ ਆਪਣੇ ਆ ਸਕਦੇ ਹਨ ਜਿੰਨਾ ਜਾਗਰੂਕਤਾ ਹੋਏਗੀ ਸਾਡਾ ਮੇਨ ਮਕਸਦ ਇਹ ਵੀ ਜਾਗਰੂਕ ਕਰਨਾ ਲੋਕਾਂ ਨੂੰ ਅਤੇ ਵੱਧ ਤੋਂ ਵੱਧ ਇੱਥੇ ਆਉਣ ਡੋਨੇਸ਼ਨ ਕਰਕੇ ਜਾਣ ਤਾਂ ਜੋ ਆਪਣੇ ਕਿਸਾਨ ਵੀਰ ਜਿਹੜੇ ਬੈਠੇ ਨੇ ਦਿੱਲੀ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਬਿਲਕੁਲ ਜੀ ਜਿਹੜਾ ਕੋਈ ਵੀ ਥੋੜ੍ਹੀ ਥੋੜ੍ਹਾ ਬਹੁਤਾ ਸਮਾਨ ਦੇਣ ਜਾ ਕੇ ਵਿਚਾਰਾ ਦਿੱਲੀ ਨਹੀਂ ਜਾ ਸਕਦਾ ਉਹਦੇ ਕੋਲ ਕੋਈ ਵਹੀਕਲ ਸਾਧਨ ਨਹੀਂ ਅਸੀਂ ਉਹਨਾਂ ਨੂੰ ਵਹੀਕਲ ਵੀ ਪ੍ਰੋਵਾਈਡ ਕਰਦੇ ਹਾਂ ਨਾਲ ਕਿਸੇ ਨੇ ਜਾਣਾ ਚਾਹੋ ਤਾਂ ਇੱਥੇ ਤੋਂ ਜਾ ਸਕਦਾ ਆਪਣਾ ਸਮਾਨ ਸਾਨੂੰ ਵੀ ਦੇ ਸਕਦਾ ਅਸੀਂ ਉੱਥੇ ਪਹੁੰਚ ਸਕਦੇ ਥੈਂਕ ਯੂ ਥੈਂਕ ਯੂ ਦਿਸ ਵਾਸ ਪਲਕ ਸਚਦੇਵਾ ਸਾਈਨਿੰਗ ਆਫ ਫਰੋਮ ਕਿੰਗਸ ਮੀਡੀਆ